तो यार लुक काफी वड्डी शॉप आ। इस सुपरमार्केट दे विच ए टू जेड चीजा आ। इंडिया दे विच भी इंडियन ग्रोसरी दा सारा समान मिलता है। पूरी इदां फीलिंग आ रही है जिदा इस टाइम मैं इंडिया दे विच सुपरमार्केट च घूम रहा आ। ते इत्थे बिल बनया जी, आ चीजा बंदा बल्क यूज कर लैंदा आ। गाइस सत श्री अकाल, की हाल चाल, होप सारे जने ठीक होवोंगे। अज आ गए जी आपां लकैंबा साइड ते इत्थे आपां एक वधिया इंडियन ग्रोसरी शॉप ते समान लैण आए आ। संडे नूं यार सारे काम कर रहे हैं आपां। संडे नूं मतलब इदां दे हुंदे काम जिहड़े घर दे जिहड़े सारे वीकेंड ते ही करने हुंदे आ। वैसे तां आपां वीकडेज विच भी फ्री हुंदे आ ते अज संडे आपां सारे ही काम कर रहे हैं। लैट्स गो गाइस, हुण आपां चलदे जी इत्थे सुपर मार्केट दे विच। इंडियन सुपर मार्केट आ वाली अली सुपर मार्केट च आ गए हैं। आपां काफ़ी वड्डी शॉप है इंडियन ग्रोसरी शॉप। जिथे आपां रहिंदे आ ना उत्थे इंडियन शॉपां है नहीं। सो हुण आपां इत्थे आ गए हैं। आ देखो इंडियन पाकिस्तानी शॉप आ। सो इत्थों आपां समान लैने। काफ़ी वड्डी शॉप आ इत्थे जिहड़ी आपां शर्मे तों जाने आ उहदे नाल तो यार लुक काफ़ी वड्डी शॉप आ। ईट एंड एवरीथिंग इत्थे मिलदा आ, मतलब कोई इदां दी चीज़ है नहीं जिहड़ी ना मिलदी होवे। तो अपनियां इनो भी पईआं आ, सारा कुछ देखो। इंडिया वाला समान देखी दा ना आप इत्थे दी सुपर मार्केटां ते मज़ा आ जांदा है। बंदे दा मन करदा हुंदा कि बस कुछ ना कुछ लईए फटाफट। आपां लैण आए जी आटा ते आटा चौल इत्थे सारे अवेलेबल हैगे आ। ते आपां आटा चकदे आ परली साइड तों जाके। इत्थे आ चौल भी पए आ इंडिया गेट अपने जिहड़े इंडिया दे विच आउंदे आ। ते इंडिया गेट आपां नूं राइस चाहिदे आ ते इक आपां नूं चाहिदा आटा। आटा देखदे आ तरह के यार लगे हुए आ। ताज दे भी लगे आ ते मैं सोचदा कि एक आपां 5 किलो का ताज बैग चक लईए आ वाला। इदां करदे आ इहनां कोल ट्रॉली लै लईए पहलां ही, क्योंकि समान ट्रॉली च रखना है। ट्रॉली पहलां ही चक लैंदे आ। स्टोर काफ़ी वड्डा आ आ स्टोर ते मैं पहली वारी आया। जिहड़ा मैं बाकी समान लैंदा हुंदा सी इंडियन वाला वो आपां शर्मा ते जाईदा सी ते हुण आपां इत्थों ही ट्राई करदे आ। हुण मैनूं लगदा यार आ शॉप काफ़ी वड्डी आ ते इत्थों ही लिया करिए समान, क्योंकि इदां आ कि इत्थे वरायटी बहुत आ। इत्थे तां देखो भांडे भी लगे आ ए टू जैड, गलास लगे हुए आ। तुसीं देखोगे आ तुसीं देखो किद्दां दे अपने पुराने गलास पित्तल दे भांडे वाले प्यार पुराने गलास तवे भी लगे आ। मतलब सारा कुछ मिलदा आ इत्थों। जिहड़े एरिए दे विच मैं रहिंदा ना परली साइड सदरलैंड शहर दे विच कोई इंडियन शॉप नहीं हैगी। उत्थों जदों भी आपां समान लैणा आ ते आपां नूं इधरली साइड ही आना पैंदा आ। स्टिल आपां नूं इधर लकैंबा एयरपोर्ट के कोल जिन्नियां भी शॉपां उत्थों आपां नूं कुछ ना कुछ मिल जाता, नहीं तो सीधा ही हैरिस पार्क जाना पैना। देख लो इन्ना फर्क आ। सो इस करके जदों भी आपां आईदा आ आपां इंडियन ग्रोसरी स्टोर का सारा समान लै जाईदा आ। हुण आटा दाल चौल जो भी आपां नूं चाहिए हुंदा, दाल सब्जियां वैसे तो कोल तो भी मिलदियां आ, बट हुण आपां इत्थों चकदे आ। आटे भी कई तरह के आ। आशीर्वाद का आटा 10 किलो 2495 का लगा हुआ। गरेवाल का 10 किलो आटा लगे जी $20 का। सो देख लो आस्ट्रेलिया के 10 किलो आटा $20 तो $30 के बिच बिच चलता है। डिपेंड तुसीं किहड़े भी ब्रांड का लैंदे आ। मतलब आस्ट्रेलिया के आटा भी काफ़ी महंगा आ। महंगाई तुहानूं दिखाई सी लास्ट ब्लॉग के देखिए कोल के कितना महंगा समान हो गया। हुण तुहानूं मैं इंडियन दा दिखाउणा। इंडियन ग्रोसरी स्टोर के भी समान काफ़ी महंगा हो गया। $25 का 10 किलो आटा मिल रहा है। एक आपां आशीर्वाद का 10 किलो आटा चक लैने। गाइस यार ट्रॉली चाहिए, इदा करते हैं पहला ट्रॉली लैनी जाने, क्योंकि भारा समान तो यार चकना बहुत हार्ड आ। ऑलरेडी चौल भी मेरे उत्थे ही पए आ। पहला आप ट्रॉली लेके आने। इस सुपर मार्केट के ए टू जैड चीज़ा आ। इंडिया पाकिस्तान बंगलादेश जोड़ा मर्जी फूड तुम इन्हों तो लै लो। ईवन इंडिया वाला नाइसिल पाउडर पॉन्ड्स पाउडर भी हैगा इत्थे। ते आ देखो क्रीमा वगैरह फेयर एंड लवली जिहड़ी अपने उत्थे बिकदी हुंदी सी आ देखो वह भी इत्थे मिलदी आ। फेयर एंड हैंडसम few minutes later यार ट्रॉली चाहिदी आ। ट्रॉली मिल ही नहीं रही गाइस कोई भी जिहड़ी इहना कोल ट्रॉली आ। ते ए वाली ट्रॉली चाहिदी लो जी।
ਹੁਣ ਗੱਲ ਬਣੂ ਹੁਣ ਆਪਾਂ ਗ੍ਰੋਸਰੀ ਕਰਦੇ ਹਾਂ ਟਰਾਲੀ ਤੇ ਕੀ ਬਾਤ ਹੈ ਕਮੈਂਟ ਕਰਕੇ ਦੱਸੋ ਰੂਹ ਅਫਜ਼ਾ ਕਿਹਨੂੰ ਪਸੰਦ ਆ ਰੂਹ ਅਫਜ਼ਾ ਤਾਂ ਯਾਰ ਹੁਣ ਇੱਥੇ ਠੰਡ ਹੋ ਗਈ ਆ ਇੰਡੀਆ ਦੇ ਵਿੱਚ ਤਾਂ ਰੂਹ ਅਫਜ਼ਾ ਹੁਣ ਪੂਰਾ ਪੀ ਰਹੇ ਹੋਣੇ ਆ ਕਿਉਂਕਿ ਗਰਮੀ ਕਹਿੰਦੇ ਬਹੁਤ ਜ਼ਿਆਦਾ ਹੋਈ ਜਾਂਦੀ ਇੰਡੀਆ ਦੇ ਵਿੱਚ ਘਰਦਿਆਂ ਨਾਲ ਗੱਲ ਹੋਈ ਸੀ ਉਹ ਕਹਿੰਦੇ ਕਿ 40-45 ਡਿਗਰੀ ਹੋਣ ਲੱਗ ਗਿਆ ਟੈਂਪਰੇਚਰ ਹੁਣੀ ਵੈਦਰ ਕਾਫੀ ਗਰਮ ਹੋਣ ਲੱਗ ਗਿਆ ਆ ਹੋਪਫੁਲੀ ਮੈਨੂੰ ਲੱਗਦਾ ਇੰਡੀਆ ਦੇ ਵਿੱਚ ਪਿਛਲੀ ਵਾਰ ਤਾਂ ਗਰਮੀ ਕਹਿੰਦੇ ਬਹੁਤ ਜ਼ਿਆਦਾ ਪਈ ਸੀ ਐਤਕੀ ਵੀ ਗਰਮੀ ਜ਼ਿਆਦਾ ਪਊਗੀ ਨੂੰ ਵੀ ਰੱਖੀਏ ਯਾਰ ਇੱਥੇ ਅਤੇ ਚੌਲ ਵੀ ਰੱਖੀਏ ਚੌਲ ਵੀ ਆਪਾਂ ਰੱਖੀਏ ਇੱਥੋਂ ਕੋਲਗੇਟ ਵੀ ਰੱਖਦੇ ਹਾਂ ਇੰਡੀਆ ਵਾਲੀਆਂ ਕਾਫੀ ਪੇਸਟਾਂ ਲੱਗੀਆਂ ਯਾਰ ਇੱਕ ਇੰਡੀਆ ਵਾਲੀ ਪੇਸਟ ਟਰਾਈ ਕਰਦੇ ਹਾਂ ਇੰਡੀਆ ਵਾਲੇ ਲਾਈਫ ਬੋਏ ਪਾਲਮੋਲਿਵ ਗਾਰਨੀਅਰ ਜਿੰਨੇ ਵੀ ਤੁਸੀਂ ਮਿਰਚ ਮਸਾਲੇ ਲੈਣੇ ਆ ਸਾਰੇ ਇੱਥੇ ਹੈਗੇ ਆ ਈਵਨ ਇੱਦਾਂ ਦੀਆਂ ਡਰਾਈ ਮਿਰਚਾਂ ਵੀ ਮਿਲ ਜਾਂਦੀਆਂ ਕਈਆਂ ਦੇ ਘਰ ਦੇ ਕਾਫੀ ਟੈਨਸ਼ਨ ਲੈਂਦੇ ਹੁੰਦੇ ਕਿ ਨਿਆਣਿਆਂ ਨੂੰ ਨਾਲ ਸਮਾਨ ਲੈ ਕੇ ਭੇਜੀਏ ਠੀਕ ਆ ਵੈਲ ਡਨ ਆ ਉਹ ਵੀ ਕੋਈ ਮਾੜੀ ਗੱਲ ਨਹੀਂ ਬਟ ਜੇ ਤੁਸੀਂ ਇੱਥੋਂ ਵੀ ਸਾਰਾ ਸਮਾਨ ਲੈਣਾ ਚਾਹੋਗੇ ਨਾ ਆਸਟ੍ਰੇਲੀਆ ਦੇ ਵਿੱਚ ਵੀ ਇੰਡੀਅਨ ਗਰੋਸਰੀ ਦਾ ਸਾਰਾ ਸਮਾਨ ਮਿਲਦਾ ਹੈ ਏ ਟੂ ਜ਼ੈਡ ਈਵਨ ਮੈਂ ਇੱਥੋਂ ਕੋਈ ਇੱਕ ਇੰਡੀਆ ਵਾਲੀ ਚੀਜ਼ ਲੱਭ ਰਿਹਾ ਸੀ ਆਈ ਥਿੰਕ ਮੂਵ ਲਾਉਣ ਵਾਲੀ ਜਿਹੜੀ ਇੰਡੀਆ ਵਾਲੀ ਹੁੰਦੀ ਹੈ ਅਤੇ ਉਹ ਵੀ ਇੱਥੇ ਹੈਗੀ ਆ ਦੇਖ ਲਓ ਉਹ ਪਰਲੀ ਸਾਈਡ ਆ ਪਰਲੀ ਸਾਈਡ ਦੇਖਦੇ ਹਾਂ ਸੋ ਟੈਨਸ਼ਨ ਲੈਣ ਦੀ ਲੋੜ ਨਹੀਂ ਇੰਡੀਅਨ ਗਰੋਸਰੀ ਦੇ ਵਿੱਚ ਸਾਰਾ ਸਮਾਨ ਮਿਲ ਜਾਂਦਾ ਇੰਡੀਆ ਵਾਲੀ ਮੂਵ ਲੱਭਦੇ ਲੱਭਦੇ ਹੁਣ ਲੱਭ ਹੀ ਗਈ ਆ ਦੇਖੋ ਮੂਵ ਸਪਰੇ ਵੀ ਆ ਅਤੇ ਮੂਵ ਦੂਸਰੀ ਵੀ ਆ ਇੱਥੇ ਸੋ ਯਾਰ ਮੇਰੇ ਨਾਲ ਨਾ ਸ਼ੋਲਡਰ ਪੇਨ ਹੋ ਰਹੀ ਸੀ ਅਤੇ ਹੁਣ ਮੈਂ ਸੋਚਦਾ ਇੰਡੀਆ ਵਾਲੀ ਆਪਾਂ ਮੂਵ ਟਰਾਈ ਕਰਦੇ ਹਾਂ ਅਤੇ ਕਾਫੀ ਫਰਕ ਪੈਂਦਾ ਆ ਅਤੇ ਇੱਕ ਅਰੋਮਾ ਤੇਲ ਆਹ ਵੀ ਵਧੀਆ ਆ ਆਹ ਵੀ ਇੱਕ ਲੈ ਲੈਂਦੇ ਹਾਂ ਦੋ ਲੈ ਲੈਂਦੇ ਹਾਂ ਆਹ ਵਾਲੀਆਂ ਦੇਖਦੇ ਹਾਂ ਟਰਾਈ ਕਰਕੇ ਕਿੱਦਾਂ ਦੀ ਹੋਊਗੀ ਇੱਦਾਂ ਜਿਹੜੀਆਂ ਇੱਥੇ ਵਾਲੀਆਂ ਹੈਗੀਆਂ ਉਹਨਾਂ ਯਾਰ ਫਰਕ ਨਹੀਂ ਪੈਂਦਾ ਇੱਥੇ ਜਿਹੜੇ ਪ੍ਰੋਡਕਟ ਹੁੰਦੇ ਆ ਨਾ ਘੱਟ ਸਟਰੋਂਗ ਹੁੰਦੇ ਆ ਐਜ਼ ਕੰਪੇਅਰ ਟੂ ਇੰਡੀਆ ਵਾਲੋਂ ਇੰਡੀਆ ਦੇ ਵਿੱਚ ਪ੍ਰੋਡਕਟ ਕੋਈ ਵੀ ਆ ਨਾ ਹਮੇਸ਼ਾ ਦਵਾਈਆਂ ਵੀ ਆ ਉਹ ਹਮੇਸ਼ਾ ਇੰਡੀਆ ਦੇ ਵਿੱਚ ਜ਼ਿਆਦਾ ਸਟਰੋਂਗ ਹੁੰਦੀਆਂ ਇੰਡੀਆ ਦੀ ਪੈਰਾਸੀਟਾਮੋਲ ਅਤੇ ਇੱਥੇ ਦੀ ਪੈਰਾਸੀਟਾਮੋਲ ਦੇ ਵਿੱਚ ਇਹੀ ਫਰਕ ਆ ਇੱਥੇ ਥੋੜ੍ਹੀ ਲਾਈਟ ਆ ਇੰਡੀਆ ਦੇ ਵਿੱਚ ਜ਼ਿਆਦਾ ਸਟਰੋਂਗ ਆ ਵੈਸੇ ਤਾਂ ਇੰਡੀਆ ਦੇ ਪ੍ਰੋਡਕਟ ਦੇਖ ਕੇ ਮਜ਼ਾ ਆ ਜਾਂਦਾ ਯਾਰ ਇੰਡੀਆ ਦੇ ਆ ਦੇਖੋ ਤੇਲ ਡਾਬਰ ਆਮਲਾ ਤੇਲ ਵਾਟਿਕਾ ਪੂਰੀ ਇੱਦਾਂ ਫੀਲਿੰਗ ਆ ਰਹੀ ਹੈ ਜਿੱਦਾਂ ਇਸ ਟਾਈਮ ਮੈਂ ਇੰਡੀਆ ਦੇ ਵਿੱਚ ਸੁਪਰ ਮਾਰਕੀਟ 'ਚ ਘੁੰਮ ਰਿਹਾ ਹਾਂ ਆਸਟ੍ਰੇਲੀਆ ਦੇ ਵਿੱਚ ਨਹੀਂ ਹੈਗਾ ਆਪਾਂ ਲਈ ਜਾਂਦੇ ਸਮਾਨ ਇੱਥੇ ਫਰੈਸ਼ ਸਬਜ਼ੀਆਂ ਵੀ ਮਿਲ ਜਾਂਦੀਆਂ ਫਰੈਸ਼ ਮਿਰਚਾਂ ਅਤੇ ਇੱਥੇ ਟਮਾਟਰ ਦੇਖੋ ਚੀਪ ਲੱਗੇ ਆ 5.95 ਦੇ ਕਿਲੋ ਟਮਾਟਰ ਦੇਖੇ ਆ ਕੋਲਡ ਦੇ ਵਿੱਚ ਟਮਾਟਰ $12 ਨੂੰ ਲੱਗੇ ਸੀ $10-$11 ਨੂੰ ਹੋ ਗਏ ਆ ਸੋ ਦੇਖ ਲਓ ਫਰਕ ਹੁੰਦਾ ਆ ਜੇ ਤੁਸੀਂ ਇੰਡੀਅਨ ਗਰੋਸਰੀ ਸਟੋਰ ਤੋਂ ਆ ਕੇ ਸਮਾਨ ਲੈਂਦੇ ਆ ਨਾ ਤਾਂ ਤੁਹਾਨੂੰ ਹਮੇਸ਼ਾ ਚੀਪ ਮਿਲਦਾ ਆਹ ਦੇਖੋ ਇੱਥੇ ਲੈਮਨ ਵੀ ਚੀਪ ਆ ਉੱਥੇ $2 ਦਾ ਇੱਕ ਲੈਮਨ ਸੀ ਇੱਥੇ $6 ਦੇ ਕਿਲੋ ਲੈਮਨ ਲੱਗੇ ਆ ਬਸ ਉਹ ਕਹਿ ਰਿਹਾ ਸੀ ਨਾ $6 ਤੋਂ $12 ਹੋ ਗਏ ਸੋ ਇੱਥੇ $6 ਦੇ ਹੀ ਆ ਦੇਖ ਲਓ ਘੱਟ ਆ ਹਾਂ ਅਤੇ ਇੱਥੇ ਦੇਖੋ ਗਾਰਲਿਕ ਕਿੰਨਾ ਸਸਤਾ ਆ 2.95 ਦਾ ਹੀ ਲੱਗਿਆ ਹੋਇਆ ਇੱਕ ਆਪਾਂ ਗਾਰਲਿਕ ਵੀ ਲੈ ਲੈਂਦੇ ਹਾਂ ਨਾਲ ਇੱਥੇ ਘੀਏ ਵਗੈਰਾ ਵੀ ਆ ਸਬਜ਼ੀਆਂ ਦੇਖੋ ਹੁਣ ਕਹਿੰਦੇ ਆਪਾਂ ਸਬਜ਼ੀਆਂ ਲੈ ਲਈਏ ਇੱਥੋਂ ਹੁਣ ਮੈਂ ਲੈ ਲੈ ਇੱਕ ਆਹ ਲੈ ਲੈਂਦੇ ਹਾਂ ਅਨੀਅਨ ਵੀ ਲੈ ਲਈਏ ਇੱਥੋਂ ਸੋ ਅਨੀਅਨ ਦੇ ਵਿੱਚ ਆਪਾਂ ਪੂਰਾ ਬੈਗ ਹੀ $17 ਦਾ ਲੱਗਿਆ ਹੋਇਆ ਆ ਦੇਖ ਲਓ 10 ਕਿਲੋ ਕੋਲਸ ਦੇ ਵਿੱਚ $3.5 ਦੇ ਕਿਲੋ ਲੱਗੇ ਹੁੰਦੇ ਸੀ ਅਨੀਅਨ ਅਤੇ ਇੱਥੇ ਦੇਖ ਲਓ $17 ਦਾ 10 ਕਿਲੋ ਨਹੀਂ ਲੱਗੇ ਆ 10 ਕਿਲੋ ਦਾ ਬੈਗ ਆਪਾਂ ਇਹ ਵੀ ਨਾਲ ਹੀ ਚੱਕ ਹੀ ਲੈਂਦੇ ਹਾਂ ਇਹਨਾਂ ਕੋਲ ਫਰੋਜ਼ਨ ਸਬਜ਼ੀਆਂ ਵੀ ਸਾਰੀਆਂ ਹੈਗੀਆਂ ਅਤੇ ਈਵਨ ਫਰੋਜ਼ਨ ਦੇਖ ਲਓ ਜੇ ਤੁਸੀਂ ਕੋਈ ਵੀ ਦਰੀ ਚੀਜ਼ ਖਾਣੀ ਹੈ ਤਾਂ ਫਰੋਜ਼ਨ ਇੱਥੋਂ ਮਿਲ ਜਾਂਦੀ ਹੈ ਫਰੋਜ਼ਨ ਸਬਜ਼ੀਆਂ ਫਰੋਜ਼ਨ ਭਿੰਡੀਆਂ ਵੀ ਹੈਗੀਆਂ ਆ ਵੈਸੇ ਤਾਂ ਫਰੈਸ਼ ਸਬਜ਼ੀਆਂ ਜ਼ਿਆਦਾ ਵਧੀਆ ਬਣਦੀਆਂ ਬਟ ਜੇ ਕਿਸੇ ਕੋਲ ਟਾਈਮ ਹੈ ਨਹੀਂ ਕੱਟਣ ਦਾ ਜੇ ਵੋ ਤੁਸੀਂ ਕੱਟੀਆਂ ਕਟਾਈਆਂ ਸਬਜ਼ੀਆਂ ਲੈ ਸਕਦੇ ਆ ਅਤੇ ਜਿੱਦਾਂ ਸਟੂਡੈਂਟ ਲਾਈਫ ਦੇ ਵਿੱਚ ਹਾਰਡ ਹੁੰਦਾ ਹੈ ਕਈ ਵਾਰੀ ਤਾਂ ਤੁਸੀਂ ਇੱਦਾਂ ਦੀ ਚੀਜ਼ ਵੀ ਯੂਟੀਲਾਈਜ਼ ਕਰਕੇ ਈਜ਼ੀ ਬਣਾ ਸਕਦੇ ਆ ਗਾਇਸ ਹੁਣ ਆਪਾਂ ਲੈ ਲਿਆ ਸਾਰਾ ਸਮਾਨ ਅਤੇ ਅਨੀਅਨ ਅਤੇ ਇੱਥੇ ਬਿੱਲ ਬਣਿਆ ਜੀ $92 ਆਲਮੋਸਟ ਆਪਣਾ ₹5,000 ਦਾ ਇੰਡੀਆ ਦਾ ਸਮਾਨ ਆਇਆ ਦੇਖ ਲਓ ਇੰਡੀਅਨ ਗਰੋਸਰੀ ਥੋੜ੍ਹੀ ਜਿਹੀ ਮਹਿੰਗੀ ਹੁੰਦੀ ਹੈ ਐਜ਼ ਕੰਪੇਅਰ ਟੂ ਬਾਕੀ ਪਾਸੇ ਨਾਲੋਂ ਬਟ ਇੱਦਾਂ ਆ ਕਿ ਇੱਦਾਂ ਸਾਰਾ ਸਮਾਨ ਲੈ ਲਿਆ ਬਲਕ ਦੇ ਵਿੱਚ ਹੁਣ ਯੂਜ਼ ਵੀ ਕਾਫੀ ਦੇਰ ਤੱਕ ਹੋਣਾ ਆਹ ਚੀਜ਼ਾਂ ਬੰਦਾ ਬਲਕ ਯੂਜ਼ ਕਰ ਲੈਂਦਾ ਆਟਾ ਅਤੇ
प्याज ते चौल वगैरह। मैं हुण बहुत टू टायर्ड हो गया, बहुत ज़्यादा शॉपिंग कर ली, पहला उत्थे गए हैं, लैपटॉप की भी नहीं गल बनी। तो लैपटॉप आपां नूं हुण मे बी प्रोबेबली आपां नूं कल लैण जावांगे, होपफुली उत्थे गल बन जावे। एक एच पी का पसंद आया तो वह भी करते हैं। तो इंडियन ग्रोसरी का अपना मुक गया जी काम। इत्थे मार्केट के आए हैं, तुसीं देख सकते हो माहौल जाल पूरा, सारे समान लैण ही आउंदे आ। इधर भी एक शॉप हैगी आ, ਉਹ ਅੰਕਲ ਜੀ ਹੁਣੀ ਆਪਾਂ ਨੂੰ ਯਾਰ ਦੇਖੀ ਜਾਂਦੇ ਸੀ ਉਹਨਾਂ ਨੂੰ। ਹੁਣ ਕਈ ਵਾਰੀ ਨਾ ਮੈਂ ਸ਼ਰੇਆਮ ਇੱਦਾਂ ਸ਼ੂਟ ਕਰਦਾ ਰਹਿੰਦਾ, ਲੋਕ ਮੈਨੂੰ ਦੇਖਦੇ ਰਹਿੰਦੇ ਕਿ ਕੀ ਲੱਗਾ ਰਹਿੰਦਾ, ਬਟ ਮੈਨੂੰ ਕੋਈ ਸੰਗ ਸ਼ਰਮ ਹੈ ਨਹੀਂ। ਬਸ ਆਪਾਂ ਤਾਂ ਯਾਰ ਇੰਜੋਏ ਕਰੀਦਾ ਲਾਈਫ ਨੂੰ ਪੂਰਾ। ਵੈਸੇ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਕਿ ਜਿਹੜੀ ਆਹ ਵਾਲੀ ਸ਼ੋਪ ਹੈ ਨਾ ਅਲੀ ਸੁਪਰ ਮਾਰਕੀਟ, ਇਹ ਸਭ ਤੋਂ ਵੱਡੀ ਸ਼ੋਪ ਆ। ਇੱਥੇ ਕਾਫੀ ਰਾਧੇ ਦੇ ਵੀ ਸਟੋਰਸ ਹੈਗੇ ਆ, ਰਾਧੇ ਇੰਡੀਅਨ ਸੁਪਰ ਮਾਰਕੀਟ, ਉਹ ਇੰਨੀਆਂ ਵੱਡੀਆਂ ਨਹੀਂ ਹੈਗੀਆਂ। ਇਹ ਤਾਂ ਯਾਰ ਵੱਡੀ ਗਰੋਸਰੀ ਸਟੋਰ ਆ, ਇੱਥੇ ਏ ਟੂ ਜ਼ੈਡ ਚੀਜ਼ ਮਿਲਦੀ ਆ, ਈਵਨ ਮੀਟ ਤੋਂ ਲੈ ਕੇ ਬਾਕੀ ਖਾਣ ਪੀਣ ਦਾ ਸਮਾਨ, ਫਰੈਸ਼ ਸਬਜ਼ੀਆਂ, ਫਰੋਜ਼ਨ ਯੇ ਵੋ ਸਾਰਾ ਕੁਝ ਮਿਲਦਾ ਆ। ਸੋ ਤੁਸੀਂ ਜੇ ਇੱਥੇ ਕੋਲ ਰਹਿੰਦੇ ਆ ਤਾਂ ਤੁਸੀਂ ਇੱਥੇ ਜ਼ਰੂਰ ਆਇਓ ਅਤੇ ਟਰਾਈ ਕੀਤਾ ਆ, ਆਪਾਂ ਨੂੰ ਵਧੀਆ ਲੱਗਿਆ ਅਤੇ ਇਹਨਾਂ ਦਾ ਰੇਟ ਵੀ ਬਹੁਤ ਜ਼ਿਆਦਾ ਰੀਜ਼ਨੇਬਲ ਆ। ਮਿਲਦੇ ਹੁਣ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।